कर रहे शो। हर गुण कहते कह ना जाए, जैसे गूंगे की मठियाई। भगत पीखन जी जिन्ना दी मुबारक रचना तो उच्चारण किते शब्द बड़े प्यार विच भेज के गुरु सवारे आप जी नूं सुना रहे सन। परमात्मा दे नाम दी वडियाई, परमात्मा दे गुण, सतगुर कहिंदे ने जे मैं आखां वी कवां वी ते कह नहीं सकदा। साध संगत जी हर चीज नूं समझण दे लई दो नुक्ते हुंदे ने। पहला नुक्ता ते इह है जिहड़ा साडी सिर्फ बाहरी मत नाल जुड़िया हुंदा है, जिस जगह ते खड़े हो के असीं इह कहिंदे आ कि परमात्मा दे गुणगान नाल की हो जाएगा या रबी गुण किन्ने कोने उन्हां दी गिणती मैं कर लवांगा। यह है ओ मत, ओ समा जदों मनुख सिर्फ बाहरी तौर ते ज्ञान नाल जुड़िया हुंदा है, उत्थे सब चीजां बड़ियां सीमित जिहियां हुंदियां ने। उत्थे परमात्मा दी कादर दी जिहड़ी समुची प्रभु सत्ता है ना, परमात्मा दा पूरा जिहड़ा एक सिस्टम है वह भी बंदे नूं इंज लगदा है भी जिवें बड़ा सीमित जिहा है, इंदे च वक्री गल है ही कुछ नहीं। और जिवें जिवें बाहरी तौर ते बंदा ज्ञान नाल जुड़दा है उहनूं इंज लगना शुरू हो जांदा है भी शायद ये जड़ियां गल्लां ने जड़ियां बंदा धर्म की गल करदिया करदा है इन्हां गल्लां दा कोई साढ़े आत्मक जीवन दे विच कोई इन्हां दा वजूद नहीं हैगा। वह फिर सहजे सहजे मुनकर हुंदा है, दूर हुंदा है। ते दूजा पक्ष यह है भी जदों कोई रब्बी गुणां दे नाल प्रीत बना लैंदा है, प्यार बना लैंदा है, जिवें बंदे दी पदार्थां नाल प्रीत हुंदी है। सतगुर ने बाणी विच बड़े प्यारे बचन आखे ने, भगत नामदेव जी कहिंदे ने मारवाड़ जैसे नीर बालहा। मारवाड़ दा इलाका, रेगिस्तान दा इलाका, पानी दी बड़ी वैल्यू है, एक एक बूंद की कीमत है। पर पातशाह कहिंदे ने मारवाड़ जैसे नीर बालहा, जिवें रेगिस्तान दे इलाके दे विच बंदे नूं पानी दी वैल्यू पता हुंदी है, उंदी पानी नाल बड़ी प्रीत हुंदी है, बड़ी सांझ हुंदी है, वो यतन करदा एक बूंद भी वेस्ट ना जाए। पातशाह कहिंदे ने मारवाड़ जैसे नीर बालहा, बेल बालहा, करहला। करहला कहिंदे ने ऊंट नूं, जिवें ऊंट ऊंट भी रेगिस्तान दे अंदर है, उहनूं उत्थे हरी चीज हरी बेल कदी मिलदी नहीं, ते जे उहनूं थोड़ी हरियावल किते नजर आ जाए वह भज के उहदे वल दौड़ के जांदा है, क्योंकि उहदे लई उह बड़ी एक विलक्षण जी चीज है, क्योंकि वह चीज उन्हें कभी नजर ही नहीं आई। पातशाह कहिंदे ने मारवाड़ जैसे नीर बालहा, बेल बालहा, करहला, ज्यों कुरंक निशनाद बालहा, जिवें कुरंक हिरन उन्हें जदों कंडे हेड़े की आवाज सुनाई देती है, साउंड ते उन्हें बड़े सुनते हैं कुदरत दे विच, जंगल दे विच विचरदिया होया, पर जदों नूं एक वक्त तरह की साउंड सुनिंदी है उन्हूं कहिंदे ने कंडे हेड़े की आवाज। वो एक तरह का साउंड हुंदा है, जिहड़ा शिकारी हुंदा है उन्हूं कमजोरी पता है हिरण की,
ਉਸੇ ਤਰ੍ਹਾਂ ਦੀ ਆਵਾਜ਼ ਸਾਊਂਡ ਦਿੰਦਾ ਹੈ ਤੇ ਉਹ ਸਾਊਂਡ ਉਸ ਆਵਾਜ਼ ਵੱਲ ਖਿੱਚੀ ਹੋਈ ਹਿਰਨ ਉੱਥੇ ਪਹੁੰਚ ਜਾਂਦੀ ਜਿੱਥੋਂ ਆਵਾਜ਼ ਆਉਂਦੀ ਉੱਥੇ ਸ਼ਿਕਾਰੀ ਨੇ ਆਪਣਾ ਜਾਲ ਪਾਇਆ ਹੁੰਦਾ ਉਹਦੇ ਵਿੱਚ ਫਸ ਜਾਂਦੀ ਹੈ। ਪਾਤਸ਼ਾਹ ਕਹਿੰਦੇ ਨੇ ਜਿਉਂ ਕੁਰੰਕ ਨਿਸਨਾਦ ਬਾਲਹਾ, ਭਗਤ ਨਾਮਦੇਵ ਜੀ ਕਹਿੰਦੇ ਨੇ ਤਿਉ ਮੇਰੇ ਮਨ ਰਾਹ ਮਈਆ, ਕਹਿੰਦੇ ਨੇ ਇਸੇ ਤਰ੍ਹਾਂ ਮੇਰੀ ਰੱਬ ਨਾਲ ਪ੍ਰੀਤ ਹੈ। ਜਦੋਂ ਕਿਸੇ ਦੀ ਪਰਮਾਤਮਾ ਦੇ ਗੁਣਾਂ ਨਾਲ ਪ੍ਰੀਤ ਬਣ ਜਾਂਦੀ ਹੈ ਨਾ, ਉਹਨੂੰ ਭਗਤ ਜੀ ਕਹਿ ਰਹੇ ਨੇ ਕਿ ਮੇਰੇ ਮਾਲਕ ਜੀ ਹਰ ਗੁਣ ਕਹਿਤੇ ਕਹਿਣ ਨਾ ਜਾਈ, ਸਤਿਗੁਰ ਮੈਂ ਤੇਰੇ ਗੁਣ ਕਵਾਂ ਵੀ ਤੇ ਕਿਹੜੇ ਕਿਹੜੇ ਗੁਣ ਕਵਾਂ, ਮੈਂ ਕਹਿ ਸਕਦਾ ਹੀ ਨਹੀਂ। ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ ਹਮਰੀ ਜਿਹਬਾ ਏਕ, ਮੇਰੇ ਰੱਬ ਜੀ ਮੇਰੇ ਕੋਲ ਇੱਕ ਜੀਭ ਹੈ, ਪ੍ਰਭ ਹਰ ਕੇ ਗੁਣ ਅਗਮ ਅਥਾ, ਰੱਬ ਜੀ ਤੁਹਾਡੇ ਗੁਣ ਤੇ ਅਗਮ ਨੇ ਉਹ ਤੇ ਅਥਾਹ ਨੇ, ਉਹਨਾਂ ਦੀ ਤੇ ਗਿਣਤੀ ਕੋਈ ਨਹੀਂ। ਤੁਸੀਂ ਰੋਜ਼ ਬਚਨ ਪੜ੍ਹਦੇ ਹੋ, ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਕ ਨਿਮਕ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਤਾਰੇ, ਮੇਰੇ ਮਾਲਕ ਜੀ ਮੈਂ ਤੇਰੇ ਕਿਹੜੇ ਗੁਣ ਬਿਆਨ ਕਰਾਂ। ਜੀਵਾ ਏਕ ਕਮਨ ਗੁਣ ਕਹੀਏ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿ ਨਹੀਂ। ਸਤਿਗੁਰ ਕਹਿੰਦੇ ਨੇ ਤੇਰੇ ਗੁਣ ਬੇਅੰਤ ਨੇ। ਇਹ ਅਵਸਥਾ ਉਦੋਂ ਬਣਦੀ ਹੈ ਜਦੋਂ ਅਸੀਂ ਸਤਿਗੁਰ ਦੀ ਬਾਣੀ ਨਾਲ ਪ੍ਰੀਤ ਬਣਾ ਲੈਂਦੇ ਹਾਂ। ਧਿਆਨ ਦੇਣਾ, ਦੋ ਤਰ੍ਹਾਂ ਦੇ ਕਰਮਾਂ ਦਾ ਜ਼ਿਕਰ ਸਤਿਗੁਰ ਨੇ ਬਾਣੀ ਵਿੱਚ ਕੀਤਾ ਹੈ। ਤੁਸੀਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਬਚਨ ਪੜ੍ਹੋ, ਪਾਤਸ਼ਾਹ ਕਹਿੰਦੇ ਨੇ ਮਨ ਹੱਠ ਤਰਫ ਨਾ ਜੀ ਪਈ ਜੇ ਬਹੁਤਾ ਕਾਲੇ। ਮਨ ਹੱਠ, ਇੱਕ ਤੇ ਕਰਮ ਮਨ ਹੱਠ ਦਾ, ਮਨ ਹੱਠ ਕਰਕੇ ਬੰਦਾ ਕਦੋਂ ਕੰਮ ਕਰਦਾ? ਜਦੋਂ ਮਨ ਅੰਦਰ ਕੋਈ ਖਾਹਿਸ਼ ਹੁੰਦੀ ਹੈ, ਕੋਈ ਇੱਛਾ ਹੁੰਦੀ ਹੈ, ਉਸ ਇੱਛਾ ਦੀ ਪੂਰਤੀ ਦੇ ਲਈ ਫਿਰ ਬੰਦਾ ਮਨ ਹੱਠ ਕਰਦਾ। ਧਰਮ ਦੀ ਦੁਨੀਆਂ ਵਿੱਚ ਇਹ ਕਰਮ ਬੜਾ ਵਿਖਿਆਤ ਰਿਹਾ ਹੈ। ਅੱਜ ਵੀ ਲੋਕ ਮਨ ਹੱਠ ਕਰਦੇ ਨੇ। ਆ ਜਿੰਨੇ ਜਪੀ ਤਪੀ ਨੇ, ਜਿਹੜੇ ਬਾਹਰ ਮੁਖੀ ਜਪ ਤਪ ਕਰਦੇ ਨੇ, ਜਪ ਤਪ ਦਾ ਜ਼ਿਕਰ ਸਤਿਗੁਰ ਨੇ ਵੀ ਬਾਣੀ ਵਿੱਚ ਕੀਤਾ। ਪਰ ਜਪ ਤਪ ਦਾ ਮਤਲਬ ਇਹ ਨਹੀਂ ਕਿ ਜਪ ਤਪ ਉਹ ਜਿਹੜਾ ਸੰਸਾਰ ਕਰਦਾ। ਸਤਿਗੁਰ ਨੇ ਜਪ ਤਪ ਦੀ ਪਰਿਭਾਸ਼ਾ ਡੈਫੀਨੇਸ਼ਨ ਵੀ ਬਾਣੀ ਵਿੱਚ ਆਪਣੀ ਦਿੱਤੀ ਹੈ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਤੁਸੀਂ ਪੜ੍ਹਦੇ, ਫਰੀਦਾ ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ। ਐਸੇ ਵੀ ਨੇ ਸੰਸਾਰ ਦੇ ਅੰਦਰ ਤਪੀ, ਗਰਮੀ ਦੀ ਰੁੱਤ ਵਿੱਚ ਵੀ ਅੱਗ ਬਾਲ ਕੇ ਬਹਿ ਜਾਣਗੇ। ਪੁੱਛਿਆ ਜਾਏ ਵੀ ਕਿਉਂ ਬਾਲ ਕੇ ਬੈਠੇ ਹੋ, ਕਹਿੰਦੇ ਧੂਣੀਆਂ ਬਾਲ ਕੇ ਇਸ ਕਰਕੇ ਬੈਠੇ ਆ ਤਾਂ ਕਿ ਰੱਬ ਖੁਸ਼ ਹੋ ਜਾਏ। ਸਾਡੀ ਸਾਧਨਾ, ਲੋਕ ਸਰਦੀ ਦੀ ਰੁੱਤ ਵਿੱਚ ਪਾਣੀ ਦੇ ਵਿੱਚ, ਠੰਡੇ ਪਾਣੀ ਦੇ ਵਿੱਚ ਖੜੇ ਹੋ ਕੇ ਜਪ ਕਰਨਗੇ। ਇਹਨੂੰ ਕਹਿੰਦੇ ਨੇ ਮਨ ਹੱਠ। ਸਤਿਗੁਰ ਕਹਿੰਦੇ ਨੇ ਮਨ ਹੱਠ ਕੀਤਿਆਂ ਨਹੀਂ ਮਿਲਣਾ। ਮਨ ਹੱਠ ਤਰਫ ਨਾ ਜੀ ਪਈ ਜੇ ਬਹੁਤਾ ਘਾਲੇ। ਸਾਹਿਬ ਕਹਿੰਦੇ ਨੇ ਘਾਲਣਾ ਭਾਵੇਂ ਕਿੰਨੀ ਵੱਡੀ ਕਿਉਂ ਨਾ ਹੋਵੇ, ਲੋਕ ਖੁਸ਼ ਹੋ ਜਾਣਗੇ। ਕਿਉਂਕਿ ਤੁਸੀਂ ਜਦੋਂ ਸੰਸਾਰ ਨਾਲੋਂ ਕੁਝ ਵੱਖਰਾ ਕੰਮ ਕਰੋਗੇ, ਇੱਕ ਪਾਸੇ ਬੰਦਾ ਸਰਦੀ ਦੀ ਰੁੱਤ ਵਿੱਚ ਸਵੇਰੇ ਉੱਠ ਕੇ ਠੰਡੇ ਪਾਣੀ ਨੂੰ ਹੱਥ ਲਾਉਣ ਤੋਂ ਵੀ ਡਰਦਾ, ਇੱਕ ਪਾਸੇ ਠੰਡੇ ਪਾਣੀ ਵਿੱਚ ਖੜਾ ਹੋ ਕੇ ਕੋਈ ਜਪ ਕਰ ਰਿਹਾ, ਧਰਮ ਦਾ ਨਾਮ ਲੈ, ਧਰਮੀ ਬੰਦਾ ਬਣ ਕੇ ਵਿਖਿਆਨ ਕਰ ਰਿਹਾ, ਲੋਕਾਂ ਨੇ ਆਪਣੇ ਆਪ ਉਸ ਬੰਦੇ ਤੋਂ ਇੰਪ੍ਰੈਸ ਹੋਣਾ ਨਾ। ਪਰ ਸਤਿਗੁਰ ਕਹਿੰਦੇ ਨੇ ਇਸ ਮਨ ਹੱਠ ਦੇ ਨਾਲ ਤੈਨੂੰ ਮਿਲੇਗਾ ਕੁਝ ਨਹੀਂ। ਇਹ ਘਾਲਣਾ ਭਾਵੇਂ ਕਿੰਨੀ ਵੱਡੀ ਕਿਉਂ ਨਾ ਹੋਵੇ, ਇਹ ਤੇ ਘਾਲਣਾ ਬੜੀ ਛੋਟੀ ਹੈ, ਲੋਕਾਂ ਨੇ ਤੇ ਇੱਥੋਂ ਤੱਕ ਕੀਤਾ। ਸਤਿਗੁਰ ਨੇ ਬਾਣੀ ਵਿੱਚ ਜ਼ਿਕਰ ਕੀਤਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਪਾਤਸ਼ਾਹ ਜੀ ਕਹਿੰਦੇ ਨੇ ਲੋਕਾਂ ਨੇ ਜਦੋਂ, ਆ ਤੁਸੀਂ ਅੱਜ ਵੀ ਵੇਖਦੇ ਹੋ ਜਗਨਨਾਥਪੁਰੀ ਦੇ ਅੰਦਰ ਜਦੋਂ ਯਾਤਰਾ ਨਿਕਲਦੀ ਹੈ ਤੇ ਰੱਥ ਦੇ ਉੱਪਰ ਲੋਕ ਕੀ ਕਰਦੇ ਸਨ, ਜਦੋਂ ਐਸੀ ਮੈਂਟੈਲਿਟੀ ਬਣਾ ਦਿੱਤੀ, ਸਮਝ ਬਣਾ ਦਿੱਤੀ ਲੋਕਾਂ ਦੀ, ਜਦੋਂ ਰੱਥ ਨਿਕਲਣੀ ਲੋਕਾਂ ਨੇ ਰੱਥ ਦੇ ਅੱਗੇ ਲੇਟ ਜਾਣਾ, ਰੱਥ ਦਾ ਪਹੀਆ ਉੱਤੋਂ ਨਿਕਲਣਾ ਤੇ ਮੌਤ ਹੋ ਜਾਣੀ, ਲੋਕ ਕਹਿੰਦੇ ਸੀ ਸਵਰਗ ਪਹੁੰਚ ਗਏ। ਇਸੇ ਤਰ੍ਹਾਂ ਹਰਿਦੁਆਰ ਦੇ ਅੰਦਰ ਆਰਾ ਸ਼ਿਵ ਜੀ ਦਾ, ਲੋਕ ਉਹਦੇ ਥੱਲੇ ਲੇਟ ਜਾਂਦੇ ਸਨ, ਆਰੇ ਨਾਲ ਆਪਣਾ ਆਪ ਚਿਰਵਾ ਲੈਂਦੇ ਸਨ, ਕਹਿੰਦੇ ਸਨ ਸਾਨੂੰ ਬੈਕੁੰਠ ਮਿਲੇਗਾ। ਕਿਉਂਕਿ ਧਰਮ ਦੇ ਆਗੂ ਨੇ ਚੀਜ਼ਾਂ ਲੋਕਾਂ ਦੇ ਅੰਦਰ ਭਰਮ ਦੇ ਤੌਰ ਤੇ ਪੈਦਾ ਕੀਤੀਆਂ। ਕਿਉਂਕਿ ਜਿਹੜਾ ਮਰ ਗਿਆ ਉਹਨੇ ਦੱਸਣਾ ਥੋੜ੍ਹਾ ਆ ਕੇ ਵੀ ਮੈਨੂੰ ਕੁਝ ਮਿਲਿਆ ਕਿ ਨਹੀਂ ਮਿਲਿਆ, ਬੜੀ ਸੌਖੀ ਜੀ ਖੇਡ ਹੈ ਤੇ ਭਰਮ ਬਣਾ ਦਿਓ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਨਹੀਂ, ਮਨ ਹੱਠ ਤਰਫ ਨਾ ਜੀ ਪਈ ਜੇ ਬਹੁਤਾ ਕਾਲੇ, ਤਰਫ ਜਿਨੇ ਸਤ ਭਾਓ ਦੇ ਜਨ ਨਾਨਕ ਸ਼ਬਦ ਵਿਚਾਰੇ।
सतगुरु कहिंदे ने सच्ची भावना जिन्नी देर नहीं बनेगी उन्नी देर तक कहिंदे ने जिन्नी देर तक तू शब्द नाल नहीं जुड़ेगा। ते दूजा करम पातशाह जी कहिंदे ने एक ते हो गया मन हट करके, दूजा पातशाह कहिंदे ने बद्दा चट्टी जो परे ना गुण ना उपकार, सेती खुशी सवारी नानक कारज सार। सो ये जिहड़े करम ने ना सतगुरु कहिंदे ने इन्हां नाल तैनूं मिलना कुछ नहीं, भी कोई तरीका है वह है परमात्मा दे गुण गाण दा, रब्बी गुणा नाल जुड़न दा। उन्दे तो बिना सारे किते हुए कर्म निफले ने। अज बाबा कबीर साहब जी दे मैं दो शब्द इस करके तो जिहड़ा प्रकरण चुने है, बाबा जी कहिंदे ने कबीर हज काबे होए जाए था हों जाए था। बाबा जी कहिंदे ने मैं हज काबे दे अंदर हज करन दे लई जा रहा सी, आगे मिलिया खुदाए, हुण मैनू अगो रब मिल पिया, खुदा मिल पिया। हुण जिस मालक की इबादत करन लई मैं जा रहा सो मैनू अगो ही मिल पिया, ते उहने मैनू मिल के की आख्या? कबीर साहब कहिंदे ने साईं मुझ सिउं लर परिया। रब ने मैनू वेख के नहीं आख्या भी तू बड़ा चंगा कीता है, कबीर तेरी कालना बड़ी वड्डी है, कबीर तू बहुत वड्डा धर्मी है, कबीर तू मेरा बच्चा है, तू मेरी आराधना करन जा रहे। रब ने मैनू किते भी नहीं आख्या, कहन लगा रब वेखदिया नाल मेरे नाल लड़ पिया। कमाल दी गल है, जिवें बंदा अचनचेत चुरिया जांदा होवे और काम भी चंगा करन जा रहा होवे और जिस लई करन जा रहा होवे ओह अगो आंदिया नाल गल पै जाए, लड़न लग जाए। बाबा कबीर साहब कहिंदे ने साई मुझ सिउं लर परिया, रब मेरे नाल लड़ पिया। ते लड़के की कहिंदा तुझे किन फुरमाई गाए। हुण गाए दे इत्थे दो अर्थ कीते ने विद्वानां ने, एक गाए दा अर्थ हुंदा थां, दूजा गाए दा अर्थ है गां। हुण ध्यान देना दो चीजां ने इहदे विच, और जे दोवें चीजां असीं जिस धर्म की गल कर रहे ने, जिस जिस विचार की भगत कबीर साहब जी गल कर रहे ने, उहदे विच दो चीजां ने। एक ते आ गई थां, जदों बंदा किसी थां नाल जुड़ जांदा है, जदों कहिंदा भी इस थां तों ध्यान देना, सिर्फ इस थां तों और इस थां ते आ कुछ करांगा ते मैनू मिलेगा। जिवें साडी भी एक भावना बन गई ना, वेखो माफ करना ये चीजां जदों सिर्फ परपंच बन जांदियां ने ना, फिर उहनां नूं तोड़ना बड़ा जरूरी हुंदा है। गुरुद्वारे हर घर हर कलोनी दे विच बने हुए ने, पर जदों असीं श्री दरबार साहिब जाने आ ना, ध्यान देना जदों गुरु ग्रंथ साहिब पातशाह जी दी पालकी निकलदी है, उदों देखिया करो तुसीं किवें एक दूजे नाल धक्का मुक्की करदे ने, एक दूजे नूं हथ नाल पासे करदे ने। मैनूं मोढा लाण नूं मिल जाए बस, जे मेरा मोढा लग गया ते शायद पता नहीं मेरा जीवन सफल हो जाएगा। ते उस बंदे नूं पुछिया जाए भाई सवेरे अमृत वेले तुहाडे घर दे नेड़े गुरद्वारा उत्थे भी प्रकाश हुंदा है, कदी उत्थे जाके देखिया प्रकाश किवें हुंदा है? कदी उत्थे जाके गुरु ग्रंथ साहिब जी ते नहीं बदले ना, उह गुरु ग्रंथ साहिब जी दा स्वरूप ते उही है 1430 अंक, उत्थे जिहड़े गुरु ग्रंथ साहिब पातशाह जी दा प्रकाश हुंदा है 1430 अंक, इत्थे ने गुरु ग्रंथ साहिब जी दा प्रकाश हुंदा है। शब्द गुरु है, गुरु ते नहीं बदलिया ना, पर ध्यान देना एक सोच बदल गई ना, जदों ये सोच बनती है ना उदों फिर बाबा कबीर साहब कहिंदे ने साईं मुझ सिउं लर भरिया तुझे किन फुरमाई गाई। जसवंत सिंह नेकी जी ने अरदास दे उपर एक किताब लिखी बड़ी प्यारी, उहदे विच उन्होंने सब तो पहला जिक्र किया है, बड़ी प्यारी एक घटना लिखी, कहिंदे कोई आजड़ी गल समझ विच आए। आजड़ी का मतलब होंदा जिहड़ा भेडां चारदा, उस मनुख दे ना अगे सी कोई ना पिछे पाप, जदों जमया उसनू जदों दी उहने अपनी होश संभाली उहनू पता ही नहीं सी मेरे मां बाप कौन ने। वह भेडां चारदा सी, कदी किसे दीआं भेडां चारन लै गया, उहदे बदले विच उहनू चार पैसे मिल जांदे सन, उहदा गुजारा हो जांदा सी। सवेरे किसे दीआं भेडां चारन चला गया, शाम नू किसे दीआं भेडां चरान चला गया। हुण उह आजड़ी जिहड़ा है उह विचारा अपने इस काम विच महफूज है, उहनूं दुनियादारी नाल कोई मतलब नहीं। जसवंत सिंह नेकी जी लिखदे ने कहिंदे उहनूं दुनियादारी नाल कोई मतलब नहीं, उहनूं इन्ना को मतलब है भी अज इहदियां भेडां चारांगा ते इहदे घरों रोटी खाण नूं मिल जाएगी, शाम नूं उहदे भेडां चारांगा ते उहदे घरों रोटी खाण नूं मिल जाएगी। उहदा ते काम सिर्फ इन्ना ही सी, बड़ा सीधा साधा जिहा बंदा, उहनूं दुनिया का कोई मतलब नहीं।
अज उन्दे मन चो ख्याल आ गया भी लोग मस्जिद विच जांदे ने पंज वेले नमाज पढ़दे ने, अज मैं भी मस्जिद विच जाके वेखां भी मस्जिद दे विच है की। अज गया सवक्ते अमृत वेले, जदों अमृत वेले फजल दी नमाज होई, अमृत वेले दी नमाज हो गया, सवेरे सवेरे अंदर दाखल होया, ते जदों दाखल होया अंदर बह गया लोकां दे विच जाके, की जिहड़ा वख्यान करन वाला सी, जिहड़ा उत्थों दा पुजारी सी, उहने जदों काजी ने जदों कुरान पढ़ी उहदी विचार कीती, विचार करदिआं करदिआं उहने एक नुकता दिता, कहण लगे जो अल्लाह ताला है ना, जो अल्लाह ताला है ਉਹ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ। ਉਸ ਅੱਲਾਹ ਤਾਲਾ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਧਿਆਨ ਦੇਣਾ, ਉਹਦਾ ਨਾ ਮਾਂ ਹੈ ਨਾ ਬਾਪ ਹੈ। ਆ ਜਿਹੜੀ ਸੁਣ ਰਿਹਾ ਸੀ, ਕਹਿਣ ਲੱਗਾ ਉਹਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਉਹਦੀ ਨਾ ਮਾਂ ਹੈ ਨਾ ਉਹਦਾ ਬਾਪ ਹੈ। ਉਹ ਤੇ ਸਾਰੀ ਦੁਨੀਆਂ ਦੇ ਅੰਦਰ ਦੁਨੀਆਂ ਨੂੰ ਰਿਜ਼ਕ ਦੇਣ ਵਾਲਾ ਹੈ। ਉਹ ਆ ਜਿਹੜੀ ਸੁਣਦਾ ਗਿਆ ਸੁਣਦਾ ਗਿਆ, ਉਹਦੇ ਦਿਮਾਗ ਚ ਇੰਨੀ ਕੁ ਗੱਲ ਬੈਠ ਗਈ ਵੀ ਅੱਜ ਪਰਮਾਤਮਾ ਜਿਹੜਾ ਹੈ, ਕਿਉਂਕਿ ਹੁਣ ਕਦੀ ਨਹੀਂ ਸੀ ਸੁਣਿਆ, ਅੱਜ ਉਹਨੇ ਇਹ ਸੁਣ ਲਿਆ ਵੀ ਰੱਬ ਬਾਬਤ, ਪਰਮਾਤਮਾ ਬਾਬਤ, ਅੱਲਾ ਬਾਬਤ। ਉਹ ਕਹਿੰਦਾ ਵੀ ਰੱਬ ਉਹਦੇ ਕੋਲੋਂ ਕੋਈ ਘਰ ਨਹੀਂ, ਉਹ ਤੇ ਲਾ ਮਕਾਨ ਹੈ, ਬਾਬ ਉਹਦਾ ਕੋਈ ਮਕਾਨ ਨਹੀਂ। ਵਿਖਿਆਨ ਕਰਨ ਵਾਲੇ ਦਾ ਕਹਿਣ ਦਾ ਮਤਲਬ ਇਹ ਸੀ ਵੀ ਉਹ ਸਾਰਿਆਂ ਦੇ ਅੰਦਰ ਵੱਸਦਾ। ਉਹਨੇ ਸੋਚ ਲਿਆ ਵੀ ਸ਼ਾਇਦ ਉਹਦਾ ਵੀ ਕੋਈ ਘਰ ਨਹੀਂ, ਲਾ ਮਕਾਨ ਹੈ, ਉਹ ਲਾ ਸ਼ਰੀਕ ਹੈ, ਉਹਦਾ ਕੋਈ ਸ਼ਰੀਕ ਨਹੀਂ, ਉਹਦੇ ਕੋਈ ਰਿਸ਼ਤੇਦਾਰੀ ਵਿੱਚ ਨਹੀਂ, ਉਹਦਾ ਕੋਈ ਮਾਂ ਬਾਪ ਨਹੀਂ। ਆ ਜਿਹੜੀ ਵਾਪਸ ਆਇਆ, ਭੇਡਾਂ ਚਰਾਉਣ ਗਿਆ ਸਵੇਰੇ ਸਵੇਰੇ, ਤੇ ਭੇਡਾਂ ਚਰਾਉਂਦਿਆਂ ਮਨ ਚੋਂ ਖਿਆਲ ਆ ਗਿਆ ਵੀ ਮਨਾ, ਤੂੰ ਰੱਬ ਬਾਬਤ ਸੁਣ ਕੇ ਆਇਆ ਵੀ ਉਹ ਲਾਭ ਸ਼ਰੀਕ ਹੈ, ਲਾ ਮਕਾਨ ਹੈ। ਕਹਿਣ ਲੱਗਾ ਜੇ ਰੱਬ ਦੀ ਗੱਲ ਕਰੀਏ, ਆ ਜਿਹੜੀ ਆਪਣੇ ਆਪ ਚ ਸੋਚਦਾ ਸੋਚਦਾ ਕਹਿੰਦਾ ਵੀ ਰੱਬ ਤੇ ਫਿਰ ਤੇਰੇ ਵਰਗਾ ਹੀ ਹੋਇਆ ਨਾ, ਤੂੰ ਵੀ ਲਾ ਮਕਾਨ ਹੈ, ਤੇਰੇ ਕੋਲ ਵੀ ਆਪਣਾ ਕੋਈ ਘਰ ਨਹੀਂ ਹੈਗਾ, ਤੂੰ ਵੀ ਲਾ ਸ਼ਰੀਕ ਹੈ, ਤੇਰਾ ਵੀ ਕੋਈ ਸ਼ਰੀਕ ਕੋਈ ਰਿਸ਼ਤੇਦਾਰ ਨਹੀਂ ਹੈਗਾ, ਤੇਰਾ ਵੀ ਮਾਂ ਬਾਪ ਤੈਨੂੰ ਵੀ ਪਤਾ ਨਹੀਂ ਹੈਗਾ। ਉਹ ਕਹਿਣ ਲੱਗਾ ਰੱਬ ਤੇ ਫਿਰ ਤੇਰੇ ਵਰਗਾ ਹੀ ਹੋਇਆ ਨਾ। ਜੇ ਰੱਬ ਦੀ ਗੱਲ ਕਰੀਏ, ਲੋਕ ਰੱਬ ਦੀ ਪੂਜਾ ਕਰਨ ਜਾਂਦੇ ਨੇ, ਮਸਜਿਦ ਵਿੱਚ ਨਮਾਜ਼ ਪੜ੍ਹਨ ਜਾਂਦੇ ਨੇ, ਮੈਂ ਇੰਨੀ ਕੁ ਗੱਲ ਤੇ ਸਮਝ ਲਈ ਵੀ ਨਾ ਰੱਬ ਤੇ ਫਿਰ ਮੇਰੇ ਵਰਗਾ ਹੀ ਹੈ, ਤੇ ਹੱਥ ਜੋੜ ਕੇ ਖੜਾ ਹੋ ਗਿਆ। ਕਹਿੰਦੇ ਨੇ ਇਹ ਮੇਰੇ ਅੱਲਾ ਤਾਲਾ, ਜੇ ਸੱਚ ਵਿੱਚ ਤੂੰ ਲਾ ਸ਼ਰੀਕ ਹੈ, ਲਾ ਮਕਾਨ ਹੈ, ਤੇਰਾ ਵੀ ਕੋਈ ਮਾਂ ਬਾਪ ਨਹੀਂ, ਤੇ ਫਿਰ ਤੇਰੇ ਵਿੱਚ ਤੇ ਮੇਰੇ ਵਿੱਚ ਫਰਕ ਕੋਈ ਨਹੀਂ। ਦੇਖ ਮੇਰੇ ਕੋਲੋਂ ਵੀ ਘਰ ਕੋਈ ਨਹੀਂ ਹੈਗਾ, ਜਿੱਥੇ ਦਿਲ ਕਰਦਾ ਉੱਥੇ ਸੋ ਜਾਏਗਾ, ਮੇਰਾ ਵੀ ਕੋਈ ਰਿਸ਼ਤੇਦਾਰ ਨਹੀਂ ਹੈਗਾ ਜਿਹੜਾ ਮੇਰੀ ਵਡਿਆਈ ਕਰੇ, ਜਿਹੜਾ ਮੈਨੂੰ ਬਹਿ ਕੇ ਆਖੇ ਵੀ ਤੂੰ ਕਿਹੋ ਜਿਹਾ, ਤੂੰ ਕਰਦਾ ਕਿਉਂ ਨਹੀਂ ਕੁਝ, ਜਿਹੜਾ ਮੇਰੇ ਨਾਲ ਦੁੱਖ ਸੁੱਖ ਦੀ ਸਾਂਝ ਕਰੇ, ਮੇਰੇ ਵੀ ਮਾਂ ਬਾਪ ਨਹੀਂ ਹੈਗੇ। ਤੇ ਰੱਬ ਨੂੰ ਮੁਖਾਤਬ ਹੋ ਕੇ ਕਹਿੰਦਾ ਹੈ ਮੇਰੇ ਅੱਲਾ ਤਾਲਾ, ਜੇ ਕਿਤੇ ਤੂੰ ਮੇਰੇ ਕੋਲੋਂ ਆ ਜਾਏ, ਆਪਾਂ ਦੋਵੇਂ ਰਲ ਕੇ ਰਵਾਂਗੇ, ਹੈ ਤੇ ਆਪਾਂ ਇੱਕੋ ਵਰਗੀਆਂ, ਜਿੱਥੇ ਮੈਂ ਸੋਵਾਂਗਾ ਉੱਥੇ ਤੂੰ ਸੋ ਜਾਏਗਾ। ਕਹਿਣ ਲੱਗਾ ਮੇਰੇ ਮਾਲਕ, ਮੇਰੇ ਅੱਲਾ ਤਾਲਾ, ਜੇ ਤੂੰ ਮੇਰੇ ਕੋਲ ਆ ਜਾਏ ਨਾ, ਤੇ ਮੈਂ ਤੇਰੀ ਬੜੀ ਸੇਵਾ ਕਰਾਂਗਾ, ਇੰਨੀ ਸੇਵਾ ਕਰਾਂਗਾ ਵੀ ਆਪਣੀਆਂ ਭੇਡਾਂ ਦਾ ਦੁੱਧ ਮੈਂ ਤੈਨੂੰ ਪਿਆਵਾਂ ਕਰਾਂਗਾ, ਆਪਣੀਆਂ ਭੇਡਾਂ ਦਾ ਦੁੱਧ ਮੈਂ ਤੈਨੂੰ ਪਿਆ ਦਿਆ ਕਰਾਂਗਾ, ਮੈਂ ਤੇਰੀ ਮੁੱਠੀ ਚਾਪੀ ਕਰ ਦਿਆ ਕਰਾਂਗਾ, ਰੋਟੀ ਆਪਣੇ ਹੱਥੋਂ ਤੈਨੂੰ ਖਵਾਵਾਂ ਕਰਾਂਗਾ, ਹੋਰ ਤੈਨੂੰ ਕੀ ਚਾਹੀਦਾ ਹੈ, ਤੇ ਤੂੰ ਮੇਰੇ ਵਰਗਾ ਹੀ ਨਾ। ਜਦੋਂ ਇਸ ਤਰ੍ਹਾਂ ਗੱਲਾਂ ਰੱਬ ਨਾਲ ਕਰ ਰਿਹਾ ਨਾ, ਇੰਨੇ ਨੂੰ ਹਜ਼ਰਤ ਇਬਰਾਹਿਮ ਉੱਥੋਂ ਲੰਘ ਰਹੇ ਸਨ, ਲੰਘਦਿਆਂ ਲੰਘਦਿਆਂ ਉਹਦੇ ਕੰਨਾਂ ਦੇ ਵਿੱਚੋਂ ਇਹ ਗੱਲ ਪਈ। ਉਹ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਸਨ, ਤੇ ਨਮਾਜ਼ ਪੜ੍ਹਨ ਦੇ ਲਈ ਉਹ ਕੋਇਤੂਰ ਪਰਬਤ ਤੇ ਜਾਂਦੇ ਹੁੰਦੇ ਸੀ। ਕੋਇਤੂਰ ਪਰਬਤ ਉਹਨੂੰ ਕਹਿੰਦੇ ਜਿੱਥੇ ਸੂਰਜ ਦੀ ਪਹਿਲੀ ਕਿਰਨ ਪਵੇ। ਉਹ ਜਾ ਰਹੇ ਸਨ ਤੇ ਉਹਨਾਂ ਦੇ ਕੰਨਾਂ ਵਿੱਚ ਜਦੋਂ ਇਹ ਗੱਲ ਪਈ, ਉਹਨੇ ਸਾਰੀ ਗੱਲ ਸੁਣੀ ਧਿਆਨ ਨਾਲ, ਤੇ ਬੜੇ ਗੁੱਸੇ ਦੇ ਵਿੱਚ ਆ ਕੇ ਨਾ ਉਸ ਆਜੜੀ ਨੂੰ ਇੱਕ ਥੱਪੜ ਮਾਰਦੇ ਨੇ ਜ਼ੋਰ ਦੀ। ਕਹਿੰਦੇ ਤੂੰ ਰੱਬ ਦੀ ਸੇਵਾ ਕਰੇਂਗਾ, ਤੂੰ ਆਪਣੀਆਂ ਭੇਡਾਂ ਦਾ ਦੁੱਧ ਰੱਬ ਨੂੰ ਪਿਆਏਗਾ, ਤੂੰ ਉਹਨੂੰ ਰੋਟੀ ਖਵਾਏਗਾ। ਕਹਿਣ ਲੱਗਾ ਤੇਰੀ ਪਾਇਆ ਹੀ ਕੀ ਹੈ, ਗੁੱਸੇ ਦੇ ਵਿੱਚ ਆ ਕੇ, ਕਿਉਂਕਿ ਪਰਮਾਤਮਾ ਬਾਬਤ ਰੱਬ ਬਾਬਤ ਅਸੀਂ ਗੱਲਾਂ ਉਹ ਤੇ ਆਪਣੀ ਭਾਵਨਾ ਵਿੱਚ ਪ੍ਰੇਮ ਵਿੱਚ ਕਰ ਰਿਹਾ, ਉਹਦੇ ਅੰਦਰ ਕੋਈ ਵਲਸਲ ਥੋੜਾ ਹੈ। ਧਿਆਨ ਦੇਣਾ, ਜੇ ਮੈਂ ਤੁਹਾਡੇ ਸਾਹਮਣੇ ਇੱਥੇ ਕੁਝ ਬੋਲ ਰਿਹਾ, ਮੇਰੇ ਅੰਦਰ ਤੇ ਵਲਸਲ ਹੋ ਸਕਦਾ ਨਾ, ਮੈਂ ਆਪਣੀ ਸਿਆਣਪ ਤੋਂ ਗੱਲਾਂ ਕਰ ਰਿਹਾ ਤੁਹਾਡੇ ਨਾਲ। ਸਿਆਣਪ ਵਾਲਾ ਬੰਦਾ ਵਲਸਲ ਕਰ ਸਕਦਾ, ਕੋਈ ਵੱਡੀ ਗੱਲ ਨਹੀਂ,
पर जेड़ा हुण इक छोटा जिहा बच्चा जदों अपनी रसना तो बोलदा है ना उहदे अंदर कोई वल छल थोड़ा हुंदा है। ध्यान देना तुहाडी लख दुश्मनी होवे किसी नाल, बच्चे नूं थोड़ा पता तुहाडी किसी नाल दुश्मनी है, ਉਹ ਤੇ ਜਿਹਦੇ ਨਾਲ ਤੁਹਾਡੀ ਤੁਹਾਡੀ ਖੈਰ ਖਾਬਤਾ ਨਹੀਂ ਤੁਹਾਡੀ ਦੁਸ਼ਮਣੀ ਆ, ਤੁਹਾਡੇ ਬੱਚਿਆਂ ਨਾਲ ਵੀ ਕਹੇਗਾ ਵੀ ਆਓ ਖੇਡੀਏ, ਉਹਨੂੰ ਥੋੜਾ ਕੋਈ ਮਤਲਬ ਹੈਗਾ। ਹੁਣ ਜਦੋਂ ਇੰਨੀ ਗੱਲ ਆਖੀ ਉਹ ਗੁੱਸੇ ਵਿੱਚ ਥੱਪੜ ਮਾਰਦਾ ਤੇ ਕਹਿੰਦਾ ਤੂੰ ਖਵਾਏਂਗਾ ਰੱਬ ਨੂੰ ਰੋਟੀਆਂ, ਤੂੰ ਦੁੱਧ ਪਿਆਏਗਾ, ਤੂੰ ਸੇਵਾ ਕਰੇਗਾ। ਇੰਨੀ ਗੱਲ ਕਹਿ ਕੇ ਗੁੱਸੇ ਦੇ ਵਿੱਚ ਕਹਿਣ ਲੱਗਾ ਖਬਰਦਾਰ ਜੇ ਅੱਜ ਤੋਂ ਬਾਅਦ ਰੱਬ ਦੇ ਬਾਬਤ ਐਸੀ ਗੱਲ ਆਖੀ। ਅੱਗੇ ਚਲਾ ਗਿਆ ਜਾ ਕੇ ਜਦੋਂ ਕੋਈ ਤੂਰ ਪਰਬਤ ਤੇ ਬੈਠਾ ਨਮਾਜ਼ ਪੜ੍ਹਨ ਦੇ ਲਈ, ਅੱਜ ਮਨ ਨਹੀਂ ਜੁੜ ਰਿਹਾ, ਚਿੱਤ ਨਹੀਂ ਜੁੜ ਰਿਹਾ। ਹਜ਼ਰਤ ਇਬਰਾਹਿਮ ਇਸਲਾਮ ਦੇ ਅੰਦਰ ਪੈਗੰਬਰ ਨੇ, ਹੁਣ ਮਨ ਨਹੀਂ ਜੁੜ ਰਿਹਾ, ਉਹਨਾਂ ਦਾ ਅੰਦਰ ਨਹੀਂ ਜੁੜਿਆ ਰੱਬ ਨਾਲ। ਕਿੰਨੀ ਦੇਰ ਬੈਠੇ ਰਹੇ ਜਦੋਂ ਅੱਲਾਹ ਪਾਕ ਨਾਲ ਮਨ ਨਹੀਂ ਜੁੜਿਆ ਤੇ ਦੋਵੇਂ ਹੱਥ ਜੋੜ ਕੇ ਅੱਲਾਹ ਪਾਕ ਨੂੰ ਕਹਿੰਦੇ ਨੇ ਰੱਬ ਜੀ ਅੱਜ ਕੀ ਖਤਾ ਹੋ ਗਈ ਹੈ ਮੇਰੇ ਅੱਲਾਹ ਤਾਲਾ, ਅੱਜ ਮੇਰਾ ਮਨ ਤੁਹਾਡੇ ਨਾਲ ਕਿਉਂ ਨਹੀਂ ਜੁੜ ਰਿਹਾ। ਤੇ ਜਸਵੰਤ ਸਿੰਘ ਨੇਕੀ ਜੀ ਲਿਖਦੇ ਨੇ ਕਹਿਣ ਲੱਗੇ ਉਹਦੇ ਅੰਦਰੋਂ ਇੱਕ ਆਵਾਜ਼ ਆਈ, ਭਲਿਆ ਤੇਰਾ ਮਨ ਕਿਵੇਂ ਜੁੜੇਗਾ ਅੱਜ ਤੂੰ ਕਿਸੇ ਭੋਲੇ ਬੰਦੇ ਦਾ ਦਿਲ ਦੁਖਾ ਕੇ ਆਇਆ। ਧਿਆਨ ਦੇਣਾ ਜਿਹੜਾ ਕਿਸੇ ਰੱਬ ਦੇ ਬੰਦੇ ਦਾ ਦਿਲ ਦੁਖਾ ਕੇ ਆਖੇ ਕਿ ਮੈਂ ਰੱਬ ਦਾ ਸ਼ਰੀਕ ਰੱਬ ਦੇ ਨੇੜੇ ਹੋ ਗਿਆ, ਕਹਿਣ ਲੱਗੇ ਹੁਣ ਤੂੰ ਲੱਖ ਯਤਨ ਵੀ ਕਰੇ ਅੱਜ ਤੇਰਾ ਮਨ ਨਹੀਂ ਜੁੜੇਗਾ, ਪਹਿਲਾਂ ਉਸ ਬੰਦੇ ਕੋਲ ਜਾ ਕੇ ਮਾਫ਼ੀ ਮੰਗ ਕੇ ਆ। ਹਜ਼ਰਤ ਇਬਰਾਹਿਮ ਉੱਠੇ ਨੇ, ਉਸ ਬੰਦੇ ਉਸ ਆਦੜੀ ਦੇ ਕੋਲ ਜਾ ਕੇ ਦੋਵੇਂ ਹੱਥ ਜੋੜ ਕੇ ਮਾਫ਼ੀ ਮੰਗਦੇ ਨੇ, ਫਿਰ ਪਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜਦੇ ਨੇ। ਕਿਉਂਕਿ ਰੱਬ ਕਿਸੇ ਥਾਂ ਦਾ ਮੁਹਤਾਜ਼ ਨਹੀਂ ਹੈ ਵੀ ਉਹ ਇੱਕ ਥਾਂ ਦੇ ਉੱਪਰ ਵਸੇਗਾ ਤੇ ਇੱਥੇ ਆ ਕੇ ਉਹਨੂੰ ਉਹਦੇ ਨਾਲ ਜੁੜਾਂਗੇ। ਸਾਹਿਬ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਬੀਰ ਹੱਜ ਕਾਬੇ ਹੋ ਜਾਏ ਥਾ ਆਗੈ ਮਿਲਿਆ ਖੁਦਾਏ, ਸਾਈ ਮੁਝ ਸਿਓ ਲਰ ਪਰਿਆ ਤੁਝੇ ਕਿਨ ਫੁਰਮਾਈ ਗਾਏ। ਪ੍ਰਿੰਸੀਪਲ ਸਾਹਿਬ ਸਿੰਘ ਜੀ ਨੇ ਅਰਥ ਕੀਤੇ ਨੇ ਤੁਝੇ ਕਿਨ ਫੁਰਮਾਏ, ਤਿੰਨੇ ਤੈਨੂੰ ਕਿੰਨੇ ਕਿਹਾ ਸੀ ਵੀ ਤੂੰ ਧਰਮ ਦੇ ਨਾਮ ਤੇ ਗਾਂ ਨੂੰ ਜ਼ਿਬਾ ਕਰੇਗਾ ਤੇ ਤਾਂ ਮੈਂ ਤੈਨੂੰ ਮਿਲਾਂਗਾ। ਹੁਣ ਅਰਥੇ ਵੀ ਟੁੱਕਦੇ ਨੇ ਵੀ ਧਰਮ ਦੇ ਨਾਮ ਤੇ ਪਸ਼ੂ ਨੂੰ ਵੀ ਤੇ ਜ਼ਿਬਾ ਕੀਤਾ ਜਾਂਦਾ ਨਾ, ਗਾਂ ਦੀ ਬਲੀ ਦਿੱਤੀ ਜਾਂਦੀ, ਬੱਕਰੀ ਤੇ ਬੱਕਰੇ ਦੀ ਬਲੀ ਦਿੱਤੀ ਜਾਂਦੀ ਹੈ। ਹਾਲਾਂਕਿ ਬੇਸ਼ੱਕ ਉਹ ਸੋ ਨੁਕਤੇ ਬਿਆਨ ਕਰਨ, ਪਰ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਬੀਰ ਹੱਜ ਕਾਬੇ ਹੋਏ ਹੋਏ ਗਿਆ ਕੇਤੀ ਬਾਰ ਕਬੀਰ, ਸਾਈ ਮੁਝ ਮੈਂ ਕਿਆ ਕਥਾ ਮੁੱਖੋਂ ਨਾ ਬੋਲੇ ਪੀਰ। ਮੇਰਾ ਰੱਬ ਜੀ ਮੇਰੇ ਅੰਦਰ ਕਿਹੜੀ ਖਤਾ, ਕਿਹੜੀ ਮੇਰੇ ਅੰਦਰ ਐਸੀ ਵਿਚਾਰ ਹੈ ਵੀ ਤੂੰ ਮੇਰੇ ਨਾਲ ਬੋਲਦਾ ਹੀ ਨਹੀਂ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਬੀਰ ਜੀ ਜੋ ਮਾਰੈ ਜ਼ੋਰ ਕਰ। ਰੱਬ ਅੱਗੋਂ ਪਤਾ ਕੀ ਕਹਿੰਦਾ, ਕਹਿੰਦਾ ਕਬੀਰ ਤੂੰ ਜੀਆਂ ਨੂੰ ਮਾਰਦਾ, ਜ਼ੋਰ ਕਰ ਆਪਣੇ ਬਲ ਨਾਲ ਤਾਕਤ ਨਾਲ। ਕਹਤੇ ਹੈ ਜੋ ਹਲਾਲ ਤੇ ਧਰਮ ਦੇ ਨਾਮ ਤੇ ਜ਼ਿਬਾ ਕਰਕੇ, ਕਿਉਂਕਿ ਜਿਹੜਾ ਧਰਮ ਦੇ ਨਾਮ ਤੇ ਜ਼ਿਬਾ ਕੀਤਾ ਉਹਨੂੰ ਕਹਿੰਦੇ ਨੇ ਹਲਾਲ। ਹਲਾਲ ਕਰਨ ਦਾ ਇੱਕ ਕਲਮਾ ਪੜ੍ਹਦੇ ਨੇ, ਜਦੋਂ ਪਸ਼ੂ ਨੂੰ ਜ਼ਿਬਾ ਕਰਦੇ ਆ ਨਾ ਤੇ ਕਲਮਾ ਪੜ੍ਹਦੇ ਨੇ, ਕਲਮਾ ਪੜ੍ਹ ਕੇ ਹੌਲੀ ਹੌਲੀ ਜਿਹੜਾ ਝਟਕਾ ਹੁੰਦਾ ਉਹਦੇ ਚ ਕੀ ਹੁੰਦਾ ਹੈ, ਮਾਰਿਆ ਤੋੜ ਸਹੀ ਧੜ ਨਾਲ ਵੱਖ ਹੋ ਗਿਆ। ਜਦੋਂ ਜ਼ਿਬਾ ਕਰਦੇ ਨੇ ਉਹ ਕਲਮਾ ਪੜ੍ਹਦੇ ਪੜ੍ਹਦੇ ਹੌਲੀ ਹੌਲੀ ਉਹਦੇ ਤੇ ਸ਼ਸਤਰ ਚਲਾਉਂਦੇ ਨੇ, ਉਹਦੇ ਤੇ ਖੰਜਰ ਚਲਾਉਂਦੇ ਨੇ। ਹੁਣ ਉਹ ਹੌਲੀ ਹੌਲੀ ਤੜਫ ਤੜਫ ਕੇ ਜੀ ਮਰਦਾ ਹੈ ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਬੀਰ ਜੀ ਜੋ ਮਾਰੇ ਜ਼ੋਰ ਕਰ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਰੱਬ ਮੈਨੂੰ ਕਹਿੰਦਾ ਹੈ ਤੂੰ ਜੀਆਂ ਨੂੰ ਮਾਰਦਾ ਜ਼ੋਰ ਦੇ ਨਾਲ, ਭਾਵ ਬਲ ਦੇ ਨਾਲ। ਕਹਤੇ ਹੈ ਜੋ ਹਲਾਲ ਤੇ ਕਹਿੰਦਾ ਵੀ ਰੱਬ ਜੀ ਮੈਂ ਤੁਹਾਡੇ ਧਰਮ ਦੇ ਨਾਮ ਤੇ ਇਹਨੂੰ ਹਲਾਲ ਕੀਤਾ ਹੈ, ਮੈਂ ਧਰਮ ਦੇ ਨਾਮ ਤੇ ਇਹਨੂੰ ਜ਼ਿਬਾ ਕੀਤਾ ਹੈ। ਬਾਬਾ ਜੀ ਕਹਿੰਦੇ ਨੇ ਦਫ਼ਤਰ ਦਈ ਜਬ ਕਾਢ ਹੈ, ਜਿਦਨ ਰੱਬ ਦੇ ਘਰ ਦੇ ਵਿੱਚ ਤੇਰੀ ਵਹੀ ਕੱਢੀ ਜਾਏਗੀ ਨਾ, ਲੇਖਾ ਮੰਗਿਆ ਜਾਏਗਾ ਤੇਰੇ ਕੋਲੋਂ, ਹੋਏਗਾ ਕੌਣ ਹਵਾਲ, ਉਦਨ ਦੱਸ ਕੌਣ ਹੈ ਜਿਹੜਾ ਤੇਰਾ ਹਵਾਲ ਬਣੇਗਾ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਨਾ ਸੋਚ ਵੀ ਤੂੰ ਅੱਜ ਕੀਤਾ ਹੈ ਇਹ ਧਰਮ ਦੇ ਨਾਮ ਤੇ ਕੀਤਾ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਨਹੀਂ, ਇਹ ਧਰਮ ਦੇ ਨਾਮ ਤੇ ਤੂੰ ਹਲਾਲ ਨਹੀਂ ਕੀਤਾ, ਇਹ ਤੂੰ ਆਪਣੀ ਰਸਨਾ ਲਈ ਕੀਤਾ ਹੈ, ਤੇ ਜਿਦਨ ਰੱਬ ਦੇ ਘਰ ਵਿੱਚ ਜਾਏਗਾ ਉਦਨ ਲੇਖਾ ਤੇਰੇ ਕੋਲ ਹੀ ਮੰਗਿਆ ਜਾਂਦਾ, ਉਦਨ ਤੇਰੇ ਕੋਲ ਹੀ ਪੁੱਛਿਆ ਜਾਣਾ। ਕਬੀਰ ਜ਼ੋਰ ਕੀਆ ਸੋ ਜ਼ੁਲਮ ਹੈ, ਬਾਬਾ ਜੀ ਕਹਿੰਦੇ ਨੇ ਤੇ ਜ਼ੁਲਮ ਹੈ। ਧਿਆਨ ਦੇਣਾ ਜਿਹੜਾ ਤੂੰ ਧਰਮ ਦੇ ਨਾਮ ਤੇ ਕਰ ਰਿਹਾ ਹੈ, ਬਾਬਾ ਕਬੀਰ ਸਾਹਿਬ ਕਹਿੰਦੇ ਨੇ ਤੇ ਜ਼ੁਲਮ ਹੈ, ਤੂੰ ਉਸ ਜੀਵ ਨੂੰ ਮਾਰ ਰਿਹਾ। ਹਾਂ ਹਾਲਾਂਕਿ ਲੋਕ ਲੱਖਾਂ ਉਦਾਹਰਨਾਂ ਐਗਜ਼ਾਮਪਲਾਂ ਦੇਣ, ਧਿਆਨ ਦੇਣਾ ਜਿਹੜੀਆਂ ਕੁਦਰਤੀ ਚੀਜ਼ਾਂ ਹੁੰਦੀਆਂ ਨੇ ਨਾ, ਲੋਕ ਇੱਥੋਂ ਤੱਕ ਐਗਜ਼ਾਮਪਲਾਂ ਦੇਣੇ, ਲਓ ਜੀ ਤੁਸੀਂ ਦਹੀਂ ਵੀ ਤੇ ਖਾਂਦੇ ਹੋ, ਦਹੀਂ ਅੰਦਰ ਵੀ ਤੇ ਬੈਕਟੀਰੀਆ ਹੈਗਾ ਨਾ,
पर ध्यान देना कुदरती चीजा ने, कुदरती चीजा ते तुसी सह लै रहे हो, सह दे विच भी जा रहे। जैन धर्म के जेडे अनुयायी ने मूह ते भी रुमाल बन के रखते हैं, कहते ने हवा के अंदरों भी साढ़े अंदर कोई कीट ना अंदर चला जाए, जीव ना अंदर चला जाए, उते पानी भी पुन पुन के पीते ने। इथों तक कि जिस वेले आप जाते ने तो पातशाह जी कहते ने लैन फदीयत मूह लैन पड़ासा, फोल फदीयत मूह लैन पड़ासा, जूठा मंग मंखा ही। ध्यान देना उन्हां दे ते कर्म ऐसे ने, पर पातशाह कहिंदे ने इह रब दे नाल जुड़न वालियां जुगतां नहीं, जे इस तरह चलोगे ते फिर तुसीं कदी भी नहीं पहुंच सकदे। हुण गुरदेव पिता जी ने जिहड़े बचन कहे साहिब कहिंदे ने ते जुल्म है इह, ते तू जीआं ते जुल्म कर रिहा, ले जवाब खुदाए, इहदा जवाब तेरे कोलों खुदा लैगा, रब लैगा। भी मैं ते तैनूं नहीं कहा सी भी तू मार जी नूं, ध्यान देना रब ने थोड़ा आख्या भी तू जीआं नूं मार। देखो धर्म का इनके नाल संबंध नहीं है, मैं पहलो बेनती कर दिया। ये चीजा जिहड़ियां असीं धर्म च बाबे नानक ने कोई गल कही, तुसी बचन पढ़ दिओ पातशाह कहिंदे ने असल विच जिहड़ा बंदा ये गल कहिंदा है ना, गुरदेव पिता जी कहिंदे ने उहनूं संसार दे अंदर एक गल समझनी चाहीदी है कि मास मास कर मूर्ख झगड़े। पातशाह कहिंदे ने मूर्खां दा झगड़ा है, धर्म का झगड़ा नहीं है। धर्म की दुनिया के चीजा बक नहीं बयानिया जा समझिया जा, जिथे सतगुर कहते हैं मूर्खां का झगड़ा है, क्योंकि रब की बनाई कुदरत दे अंदर जिया का आहार जी है। पर ध्यान देना जिया का आहार जी वह है जिथे रब ने जिस हालात में जिन्हू रखे है। हुण मच्छी बाहर निकल के व्यापार थोड़ा कोई करेगी, मच्छी थोड़ा आखेगी बाहर निकल के मैं दाल चावल खा लवानगी, उन्हें तो अंदर ही रह के खाना जो कुछ है, तो जिया का आहार जी है। इसे तरह रब जी ने जिहड़ी साडी रचना की है, जिस थां ते की है उत्थे रब जी ने उस थां ते जिहो जे उस समय के अनुकूल जो चीजा साडे लई बनाईआं ने वह साडा आहार है। उहनूं धर्म नाल नहीं जोड़ना चाहिए, कदे भी नहीं जोड़ना चाहिए। पर पातशाह जी इसे करके कहिंदे ने भाई जे तू धर्म के नाम से कर रहे तो फिर जुलम है। ध्यान देना जे धर्म के नाम से कर रहे, बाबा कबीर साहब कहते ने फिर जुलम है, ले जवाब खुदाए, दफ्तर लेखा निकसे मार मुहे मुंह खाए। जिदन रब दे घर ये लेखे निकलन गए उदन बाबा जी कहते ने तेनू अपने मुंह ते मार खानी पेगी, भाव उदन तू लख दावे करी भी मैं ते पांच वेले नमाजा भी पढ़दा सा, मैं ते ए भी करदा सा, मैं ते ओ भी। पातशाह कहते ने उदन ते फिर तेनू मुंह सामने खड़े होके जवाब देना पैना, उदन तेरे अपने किते कर्मां दी मार तेनूं पैणी है। इसे करके बाबा कबीर साहब कहिंदे ने जो खुदा कहिंदा है उहनूं अपने जीवन दा आधार बना, अपने मन दे बलबलियां विच निकल के ना सोच भी मैं आ कर रहा ते आ धर्म है, वह धर्म नहीं, धर्म उह है जिहड़ा तेनूं सतगुर ने बाणी दे विच दित्ता है, जो गुरु दा उपदेश है, जो सतगुर दे शब्द दे राही असीं जीवन विच कमाणा है वह गुरु दा उपदेश है। अपने मन नाल पैदा किते विचार धर्म नहीं हुंदे। सतगुर कृपा करन, बख्शिश करन, इन अमृत बचना नूं समझण दी दात बाबा कबीर साहिब जी बख्शन, तां कि सतगुर पातशाह जी दे इन्हां बचना नूं अपने जीवन दा आधार बना सकीए। हुईआं गलतियां बख्श लैणियां जी। बुलाओ फतेह जी, वाहिगुरु जी का खालसा।